ਲੈ ਵੀਰੇ ਆ ਗਿਆ ਜੀ ਚੈੱਕ ਪੁਆਇੰਟ ਬਾਰਡਰ ਪੈਟਰੋਲ, ਜਿੱਥੇ ਤੁਹਾਨੂੰ ਪੁੱਛਦੇ ਨੇ ਵੀ ਕੀ ਲੋਡ ਲੱਦਿਆ ਹੋਇਆ ਅਤੇ ਕਿੱਥੇ ਨੂੰ ਚੱਲੇ ਹੋ ਤੁਸੀਂ, ਕਿ ਯੂ ਐੱਸ ਸਿਟੀਜ਼ਨ ਹੋ ਜਾਂ ਗ੍ਰੀਨ ਕਾਰਡ ਆ। ਮਾੜੀ ਜਿਹੀ ਇਹਨਾਂ ਦੇਖਣਾ ਦੋ ਨੰਬਰ 'ਚ ਤਾਂ ਨਹੀਂ ਪੈਂਦਾ ਕੋਈ। ਇਹ ਛੋਟਾ ਜਿਹਾ ਪਿੰਡ ਆ ਕਿੰਗਸਵਿਲ ਟੈਕਸਸ, ਜਿੰਨਾ ਚਿਰ ਆਪਾਂ ਫ੍ਰੀ ਵੇ ਨਹੀਂ ਚੜ੍ਹਦੇ ਫਿਰ ਉਨਾ ਟਾਈਮ ਥੋੜ੍ਹਾ ਮੋਟਾ ਪਿੰਡ ਵੀ ਦੇਖ ਲਈਦੇ ਆ ਥੋੜ੍ਹੇ ਜਿਹੇ ਵੀ ਕਿਵੇਂ ਆ। ਪਿੰਡਾਂ ਵਾਲਾ ਹੀ ਸਵਾਦ ਆ ਜਾਂਦਾ ਫਿਰ ਇੱਥੇ, ਪੁਰਾਣੇ ਪਿੰਡ ਭਾਈ ਇਹਨਾਂ ਦੇ ਟੈਕਸਸ ਦੇ। ਉਹ ਬਾਹਰ ਨਹੀਂ ਭਰੋਸਾ ਵੈਦਰ ਵੂਮਨ ਵਰਕਦਾ, ਖਾਕ ਚ ਜਾਵੇ ਮਰੀਕਾ ਵਰਕਦਾ। ਲਓ ਜੀ ਵੀਰੋ ਮੀਂਹ ਪੈਣ ਲੱਗ ਗਿਆ ਪੂਰੇ ਜ਼ੋਰਾਂ ਸ਼ੋਰਾਂ ਨਾਲ, ਲੂਜ਼ੀਆਨਾ 'ਚ ਗਾਹ ਆਇਆ ਪਿਆ ਅਤੇ ਆਪਾਂ ਥੋੜ੍ਹਾ ਧਿਆਨ ਰੱਖੀ ਦਾ, ਮੀਂਹ 'ਚ ਕਣੀ 'ਚ ਧਿਆਨ ਰੱਖਿਆ ਕਰੋ ਮੇਰਾ ਵੀਰ। ਪਰ ਦੱਬੀ ਚੱਲੋ ਐਡੀ ਕੋਈ ਗੱਲ ਨਹੀਂ, ਆਰਾਮ ਨਾਲ ਪੇਸ਼ੈਂਸ। ਲਓ ਵੀ ਵੀਰੋ ਇਹ ਆਪਾਂ ਲੰਘਦੇ ਮਿਸੀਸਿਪੀ ਰਿਵਰ, ਇਹ ਦੂਜਾ ਸਭ ਤੋਂ ਲੰਮਾ ਰਿਵਰ ਆ। ਇਹ ਹੈਗਾ 2320 ਮੀਲਾਂ ਦਾ, 3700 ਕਿਲੋਮੀਟਰ। ਇਹ ਉੱਪਰੋਂ ਕਨੇਡਾ ਤੋਂ ਲੱਗ ਜਾਂਦਾ ਮਿਨੀਸੀਪੋ ਦਾ, ਚੱਲ ਕੇ ਜਾਂਦਾ ਮੇਰੇ ਹਿਸਾਬ ਨਾਲ ਗੋਲਫ ਆਫ ਮੈਕਸੀਕੋ ਚੱਕ ਜਾ ਕੇ ਪੈ ਜਾਂਦਾ ਜੇ ਮੈਂ ਗਲਤ ਨਾ ਹੋਵਾਂ। ਸੋ ਇਹ ਪਰ ਆਪਾਂ ਲੂਜ਼ੀਆਨਾ 'ਚ ਪਾਸ ਕੀਤਾ ਇਹ I-10 ਦੇ ਉੱਤੇ, ਉਹਦੇ ਵਿੱਚ ਦੀ ਲੰਘਦਾ ਇਹ। ਇੰਜੋਏ ਕਰਿਆ ਕਰੋ ਵੀਰੇ। ਉਹ ਸਾਹਮਣੇ ਮੇਰਾ ਵੀਰੇ ਆਪਣਾ ਹੈਗਾ ਪੰਜਾਬੀ ਢਾਬਾ, ਸ਼ੈਲ ਗੈਸ ਸਟੇਸ਼ਨ ਦੇ ਵਿੱਚ ਵਧੀਆ ਬਣਾਇਆ ਹੋਇਆ। ਉੱਤੇ ਮੈਂ ਲਿਖ ਵੀ ਦਿੱਤਾ ਐਗਜ਼ਿਟ ਕਿਹੜਾ ਆਈ 10 ਵੈਸਟ, ਜਿਨ੍ਹਾਂ ਵੀਰਾਂ ਨੂੰ ਪਤਾ ਨਹੀਂ ਹੈਗਾ ਮੇਰਾ ਵੀਰੇ। ਵਧੀਆ ਖਾਣਾ ਮੈਨੂੰ ਤਾਂ ਸਵਾਦ ਲੱਗਿਆ, ਬਾਕੀ ਤੁਸੀਂ ਦੇਖ ਲਓ। ਲੈ ਵੀ ਚੌਂਕ ਘੁੰਮ ਕੇ ਮਾਰੀਏ ਫਿਰ ਯੂਟਰਨ, ਲੰਮੇ ਸਫ਼ਰ ਆ ਵੀਰੇ, ਲੰਮੇ ਸਫ਼ਰ ਆ। ਸੱਜੇ ਹੱਥ ਇੱਕ ਵਾਰੀ ਹੋਰ, ਓਏ ਹੋਏ ਇਹ ਆਈ ਪੰਜਾਬੀ ਢਾਬਾ। ਲਓ ਵੀ ਵੀਰੇ ਡਿਨਰ ਟਾਈਮ ਹੋ ਗਿਆ ਆਪਾਂ ਨੂੰ, ਅਤੇ ਹੁਣ ਆਪਾਂ ਮਾਈਕ੍ਰੋਵੇਵ ਦੇ ਵਿੱਚ ਰੋਟੀ ਪਾਣੀ ਗਰਮ ਕਰ ਲਈਏ ਨਜ਼ਾਰੇ ਦੇ ਨਾਲ। ਸਬਜ਼ੀ ਰੱਖੀ ਹੈ ਮਾਈਕ੍ਰੋਵੇਵ 'ਚ ਆਪਣੀ, ਅਤੇ ਜਿਵੇਂ ਤੁਸੀਂ ਦੇਖ ਰਹੇ ਹੋ ਸਾਰੀਆਂ ਸਹੂਲਤਾਂ ਬੈਲੀਆਂ ਦੇ ਪਿੰਡ ਵਿੱਚ, ਨਾਲ ਚੁੱਲ੍ਹਾ ਚੱਕ ਲਈ, ਚੁੱਲ੍ਹੇ ਦੇ ਉੱਤੇ ਕਰਾਂਗੇ ਰੋਟੀਆਂ ਤੱਤੀਆਂ, ਨਾਲ ਫਿਲਮ ਫੁਲਮ ਦੇਖ ਲੈਂਦੇ ਹਾਂ। ਮੁੰਡਾ ਕਾਹਨੂੰ ਹਟਦਾ, ਦੇਖ ਲਈਏ ਹੋ ਗਿਆ ਕਰਮ ਕਿ ਨਹੀਂ। ਪਾਪਾ ਜੀ ਤਾਂ ਛੱਡੀ ਜਾਂਦੇ ਆ। ਇਹ ਆ ਜੀ ਟਿੰਡੇ, ਬੀਬੀ ਕਹਿੰਦੀ ਸੀ ਭਾਈ ਪਹਿਲਾਂ ਖਾ ਲਈ ਇਹ, ਹੋਰ ਬੜੇ ਲਾ ਕੇ ਦੇਖ ਲਈਏ ਵੀ ਹੋ ਵੀ ਗਏ ਕਿ ਨਹੀਂ। ਲੱਗਦੇ ਤਾਂ ਥੋੜ੍ਹੇ ਜਿਹੇ ਠੰਡੇ ਜਿਹੇ ਆ, ਇੱਕ ਕਿਹੜਾ ਹੋਰ ਦਬਾਉਣਾ ਪੈਣਾ ਇਹਦਾ, ਦਬਾ ਦੇ ਚੰਦਰਿਆ ਕਿਹੜਾ ਰੋਜ਼ ਰੋਜ਼ ਰੋਟੀਆਂ ਖਾਣੀਆਂ। ਜਾਣੂ ਆਪਾਂ ਫਰਿੱਜ ਦੇ ਵਿੱਚੋਂ ਕੱਢ ਕੇ ਮੇਰਾ ਵੀਰ ਦਹੀਂ ਖਾ ਲੈਂਦੇ ਹਾਂ, ਦਹੀਂ ਦੁਹੀਂ ਖਾਂਦੇ ਰਿਹਾ ਕਰੋ, ਲਿਆਇਆ ਕਰੋ ਰੋਟੀ, ਜਿਹੜੇ ਵੀਰ ਖਾ ਸਕਦੇ ਨੇ ਫਰਿੱਜ ਦੇ ਵਿੱਚ ਰੱਖ ਲਈਦੀ ਹੁੰਦੀ ਆ ਰੋਟੀ ਪਾਣੀ। ਲਓ ਜੀ ਦਹੀਂ ਆਪਾਂ ਕੱਢ ਲਿਆ, ਬਲੂਬੈਰੀਆਂ ਜੀਆਂ ਖਿੰਡੀਆਂ ਵਿੱਚ, ਫਰੂਟ ਵੀ ਚੱਕ ਲਿਆ ਕਰੋ, ਕਈ ਵਾਰ ਵਧੀਆ ਲੋਟ ਆ ਜਾਂਦਾ ਫਰੂਟਾਂ ਦੇ ਨਾਲ ਵੀ, ਘੱਟ ਵੱਧ ਹੀ ਖਾ ਹੁੰਦੇ ਆ। ਚੰਗਾ ਵੀ ਰੋਟੀ ਖਾ ਲਈਏ ਫਿਰ ਮਿਲਦੇ। ਲਓ ਜੀ ਤੇਲ ਪਾਣੀ ਆਪਣਾ ਚੈੱਕਾ ਪੂਰਾ ਫੁੱਡ ਲਾ ਦਈਏ, ਹੁਣ ਤੇਲ ਪਾਣੀ ਚੈੱਕਾ 'ਤੇ ਜਾ ਕੇ ਨਹਾ ਨੂੰ ਆਉਂਦੇ ਹਾਂ। ਅੱਧਾ ਘੰਟਾ ਪਿਆ ਜੀ ਲੌਗ ਬੁੱਕ ਆਪਣੀ ਔਨ ਹੋਣ ਨੂੰ,
ਸੋ ਆਪਾਂ ਰੈਡੀ ਟੂ ਰੋਲ ਆ ਹੁਣ ਇਹ ਦੋ ਬਾਅਦ ਚੋਂ ਜਿਹੜਾ ਗੌੜੀਆਂ ਤੇ ਲਓ ਜੀ ਅੱਜ ਦੀ ਪਹਿਲੀ ਮੀਲ ਆਪਾਂ ਖਾਣੀ ਹੈ ਵੈਂਡੀਜ਼। ਅੱਜ ਵੈਂਡੀਜ਼ ਖਾਣ ਨੂੰ ਬੜਾ ਜੀ ਕਰਦਾ ਸੀ ਸੋ ਆਪਾਂ ਕੱਢ ਲਿਆ ਐਗਜ਼ਿਟ ਅਤੇ ਤੂੰ ਅੱਜ ਵੈਂਡੀਜ਼ ਖਾ ਕੇ ਲੰਚ ਲੁੰਚ ਖਾ ਕੇ ਫਿਰ ਚੱਲਦੇ ਹਾਂ ਪਾਉਣੇ ਹਾਂ ਚੱਲਦੇ ਜਰਸੀ ਕਿਹੜਾ ਪਹਾੜੀ ਦੂਰ ਹੈ। ਲਓ ਜੀ ਪੰਪਾਂ ਦੇ ਉੱਤੇ ਲਾ ਕੇ ਆਪਾਂ ਭੱਜ ਕੇ ਜਾ ਕੇ ਖਾਣਾ ਲਿਆਉਣਾ। ਆਪਾਂ ਪਹਿਲਾਂ ਮੇਕ ਸ਼ੋਰ ਕਰ ਲਈਦੇ ਆ ਵੀ ਪੰਪ ਖਾ ਲਈ ਆ, ਨਹੀਂ ਤਾਂ ਫਿਰ ਮਗਰ ਆ ਕੇ ਗਾਲਾਂ ਕੱਢਦੇ ਆ ਲੋਕ, ਉਹ ਚੰਗੀ ਗੱਲ ਨਹੀਂ ਹੁੰਦੀ। ਸੋ ਇਸ ਲਈ ਆਪਾਂ ਪੰਪ ਦੇ ਉੱਤੇ ਲਾ ਕੇ ਭੱਜ ਕੇ ਖਾਣਾ ਲਿਆ ਕੇ ਸਾਈਡ 'ਤੇ ਲਾ ਕੇ ਖਾ ਲੈਣਾ। ਇੱਥੇ ਸਭ ਤੋਂ ਵੱਡਾ ਜਿਹੜਾ ਨੈਸਕਾਰ ਦੀ ਚੱਲਦੀਆਂ ਗੱਡੀਆਂ ਭਾਈ ਜਾਂਦੀਆਂ ਗਰਾਉਂਡ ਜਿਹੀਆਂ, ਉਹਨਾਂ ਦਾ ਸਮਾਨ ਆ ਜੀ ਰਿਸਟੋ। ਲਓ ਵੀ ਵੀਰੇ ਉਹ ਆਹ ਦੱਸਿਓ ਵੀ ਆਹ ਬੰਦਾ ਉਹਨੂੰ ਓਵਰਟੇਕ ਕਰਨ ਲੱਗਿਆ ਵੀ ਕਿਹਦੀ ਜ਼ਿਆਦਾ ਗਲਤੀ ਆ, ਉਹਨੇ ਮੂਹਰੇ ਬ੍ਰੇਕ ਲਾ ਤੇ ਉਹ ਸ਼ੋਲਡਰ 'ਤੇ ਨਿਕਲ ਗਿਆ। ਅਤੇ ਹੁਣ ਬੰਦੇ ਨੂੰ ਪੇਸ਼ੈਂਸ ਰੱਖਣੀ ਚਾਹੀਦੀ ਹੈ ਮੇਰੇ ਹਿਸਾਬ ਨਾਲ। ਜਿਹੜਾ ਮੇਰਾ ਆਪਣੇ ਮੂਹਰੇ ਜਾ ਰਿਹਾ ਬੰਦਾ ਇਹਨੂੰ ਥੋੜ੍ਹਾ ਜਿਹਾ ਕੋਈ ਗੱਲ ਨਹੀਂ, ਗਲਤੀ ਹੋ ਜਾਂਦੀ ਹੈ ਸਭ ਤੋਂ, ਪਰ ਫਿਰ ਵੀ ਚਲੋ ਬਚਾਓ 'ਚ ਬਚਾਅ ਆ, ਆਪਾਂ ਸਾਰੇ ਆਪਦਾ ਆਪਦਾ ਬਚਾਅ ਕਰਕੇ ਤੁਰਦੇ ਹਾਂ। ਅਤੇ ਇਹ ਬੰਦੇ ਨੇ ਥੋੜ੍ਹਾ ਜਿਹਾ ਕਰ ਲਿਆ ਗੁੱਸਾ, ਅਤੇ ਬਾਕੀ ਮੈਨੂੰ ਲੱਗਿਆ ਵੀ ਇਹਨੇ ਗਲਤ ਕੀਤਾ, ਜਿਵੇਂ ਹੁਣ ਤੁਸੀਂ ਦੇਖਣਾ ਮੂਹਰੇ ਵੀ ਉਹਨੂੰ ਪਾਸ ਕਰ ਰਿਹਾ ਵਾ ਰਾਈਟ ਸਾਈਡ 'ਤੇ ਜਿਹੜਾ ਟਰੱਕ ਜਾਂਦਾ ਨਾ ਉਹਨੂੰ, ਹੁਣ ਇਹਨੇ ਉਹ ਦੇਖੋ ਤੁਸੀਂ ਬਹੁਤ ਕਰੀਬੀ ਨਾਲ ਦੇਖਣਾ ਵੀ ਉਹਨੂੰ ਸ਼ੋਲਡਰ 'ਤੇ ਨੂੰ ਜਾਣੀ ਧੱਕੇ ਨਾਲ ਲਾਤਾ, ਉਹਨੂੰ ਰੋਡ ਰੇਜ ਹੀ ਕਰਨ ਲੱਗ ਗਿਆ ਉਹਦੇ ਨਾਲ। ਮੇਰੇ ਹਿਸਾਬ ਨਾਲ ਵੀ ਗਲਤ ਬੰਦਾ, ਪਤਾ ਨਹੀਂ ਦੋਹੇ ਗਲਤ ਨੇ ਜਾਂ ਕੀ ਹਿਸਾਬ ਕਿਤਾਬ ਆ ਕੀ ਨਹੀਂ, ਪਰ ਤੁਸੀਂ ਦੱਸ ਦਿਓ ਫਿਰ ਕਮੈਂਟ ਕਮੁੰਟ ਕਰਕੇ ਵੀ ਕਿਵੇਂ ਆ, ਪਰ ਪੇਸ਼ੈਂਸ ਰੱਖੋ ਜਿੰਨੀ ਰੱਖ ਸਕਦੇ। ਹੋ ਵਿੰਡਸ਼ੀਲਡ 'ਤੇ ਕੱਢ ਦੂੰਗਾ ਵੱਟ ਕੋਰੀਏ, ਟਿੱਡੇ ਟੁੱਡੇ ਲਾ ਕੇ ਕਰ ਦੂੰਗਾ ਘੱਟ ਕੋਰੀਏ। ਲਓ ਜੀ ਆਪਾਂ ਡੀਜ਼ਲ ਡੂਜ਼ਲ ਭਰਾ ਕੇ ਮੇਰਾ ਵੀਰਾ ਇੱਥੋਂ ਤੁਰ ਪੈਣਾ ਵੀਰੀਓ, ਚੱਕ ਦਾਂਗੇ ਲੈ ਲੈ ਦੇਖ ਲੈ ਭਾਈ, ਲੈ ਪੂੰਝਤੀ, ਲੈ ਪੂੰਝਤੀ ਵਿੰਡਸ਼ੀਲਡ, ਜਮਾ ਹੀ ਪੂੰਝਤੀ। ਲਓ ਜੀ ਜਿੰਨੀ ਕੁ ਕਰਨੀ ਸੀ ਆਪਾਂ ਕਰ ਲਈ ਵਿੰਡਸ਼ੀਲਡ ਸਾਫ, ਬਾਕੀ ਝੋਟਾ ਧਵਾਉਣ ਵਾਲਾ ਥੋੜ੍ਹਾ ਜਿਹਾ, ਗਰਮੀਆਂ 'ਚ ਮੱਛਰ ਬਹੁਤ ਹੋ ਜਾਂਦਾ ਭਾਈ, ਡੀਜ਼ਲ ਅੱਧਾ ਟੈਂਕ ਸੀਗਾ ਆਪਣੇ ਕੋਲ ਅਤੇ ਬਾਕੀ ਥੋੜ੍ਹਾ ਜਿਹਾ ਤੁੰਨ ਕੇ ਭਰਨਾ ਪੈਣਾ, ਤੁੰਨ ਕੇ ਵੀ ਭਰ ਸਕਦੇ ਹੋ ਤੁਸੀਂ ਪਰ ਲੋੜ ਵੀ ਹੈ ਨਹੀਂ ਗੀ। ਓਏ ਕੈਨਵਰਥ ਵਾਲੇ ਤਾਂ ਕਹਿੰਦੇ ਇਹੋ ਜਿਹਾ ਕੰਮ ਨਾ ਹੀ ਕਰਿਆ ਕਰੋ ਤੁਸੀਂ, ਪਰ ਅਸੀਂ ਕਿਹਾ ਅਸੀਂ ਪੰਜਾਬੀ ਹੈ। ਨੀਮ ਆਏ ਇੱਕ ਟੈਂਕ ਭਰ ਗਿਆ ਤੇ ਦੂਜਾ ਭਰਨ ਚੱਲੀ, ਇਹਨਾਂ ਦੇ ਨੀ ਬੱਚਿਆਂ ਨੂੰ ਮਾਂ ਬਣ ਕੇ ਪਲੀ। ਜਿਹੜੀ ਆਹ ਚੀਜ਼ ਆ ਨਾ ਐਂਡ 'ਤੇ ਕਰਨੀ ਵੀ ਪੂਰਾ ਉੱਥੇ ਕੇ ਰੋਕਣਾ, ਓਏ ਹੋਏ ਚੱਲ ਡਾਲਰ ਦਾ ਹੋਰ ਪਾ ਲੈਂਦੇ ਹਾਂ, ਡਾਲਰਾਂ ਦਾ ਜੱਟ ਨਹੀਂ ਸ਼ੌਕੀਨ ਮੁੱਢ ਤੋਂ, ਜੇ ਅੜੀਆਂ ਘਰੇ ਗਈ ਤੈਨੂੰ, ਓਏ ਹੋਏ ਇਹ ਨਹੀਂ ਠੀਕ ਆਉਣਾ, ਕਦੇ ਕਦੇ ਕਿਸਮਤ ਆਉਂਦੀ ਆ ਤੁਹਾਡੀ।
ਚੱਕੋ ਜੀ। ਲਿਆਈਏ ਅੰਦਰੋਂ ਰਸੀਦ। ਪੈਟਰੋ ਬਾਕੀ ਗੱਲਾਂ ਬਾਅਦ 'ਚ ਸੋਹਣੀਆਂ, ਪਹਿਲਾਂ ਸਰਦਾਰ ਦੇਖੀਓ ਸ਼ੇਰਾ ਉੱਤੇ ਨਾ ਚਾੜਦੀ। ਸੜਕਾਂ ਤੇਰਾ ਤਿਲ ਲੰਘਾਉਂਦਾ ਨੀ ਮਾਂ ਤੇਰਾ ਪੁੱਤ ਪਰਦੇਸੀ, ਸੜਕਾਂ ਤੇ ਹਏ ਪਹੁੰਚ ਗਏ ਬਾਈ, ਲੈ ਲਿਆ ਕੰਮ ਆਪਾਂ। ਦੇਖ ਲਾਂਦੇ ਬੰਦੇ ਕਿਤੇ ਇੱਥੇ, ਓਏ ਹੋਏ ਹੋਏ ਪੜ ਕੇ ਦੇਖ ਕਿਤੇ ਬਖਤਾਵਰਾ ਨਾ ਇੱਥੇ ਫਿਰਦਾ ਹੋਏ। ਓਏ ਹੋਏ ਅੰਗਰੇਜ਼ੀ ਵਾਲਾ ਕੰਮ, ਪੰਜਾਬੀ ਬੋਲ ਅੰਗਰੇਜ਼ੀ ਜੀ ਨਹੀਂ ਆਉਂਦੀ। ਅਸੀਂ ਬੇਇੱਜ਼ਤੀ ਕਰਾਉਣਾ ਆ, ਕੀ ਹਿਸਾਬ ਕਿਤਾਬ ਹੈ ਤੇਰਾ? ਬਹੁਤ ਮੇਰੀ ਤਮੰਨਾ ਵੀ ਜਰਸੀ ਮੂਵ ਹੋ ਜਾਂ, ਇਹਦੇ ਕਰਕੇ ਨੀ ਹੁੰਦਾ ਨਹੀਂ ਯਾਰ, ਸਾਨੂੰ ਦਾਰੂ ਜ਼ਰੂਰ ਪਿਲਾਉਂਦਾ। ਆਹ ਬੇਇੱਜ਼ਤੀਆਂ ਆ ਪੀਂਦੇ ਹੀ ਨੀ ਅਸੀਂ ਯਾਰ, ਜਾਂ ਗਲੈਨ ਹੋਵੇ ਜਾਂ ਆਪਣੀ ਜੇਮਸਨ, ਆ ਕੀ ਆ ਟੁੱਲੂ ਮੂਰ ਟੁੱਲਾ ਭੈਣ ਦਾ। ਉਹ ਵੀਰੇ ਟਰੱਕਾਂ ਵਾਲੇ ਆ, ਸਟੈਂਡਰਡ ਸਾਡੇ ਹਾਈ ਰਹਿੰਦੇ ਆ, ਹਾਈ ਹੋ ਹੋਣੇ ਆ। ਅਗਲੀ ਵਾਰ ਤੋਂ ਤੁਹਾਡੇ ਵਾਸਤੇ ਰੱਖਾਂਗੇ। ਤਹਿ ਸਾਡਾ ਜੰਡੀ ਵਾਲਾ ਵੀਰ, ਇਹ ਆਪਣੇ ਨਾਲ ਦੇ ਪਿੰਡ ਦਾ ਜੰਡੀ ਜਗਰਾਮ ਵਾਲਾ ਹੀ ਆ ਨਾ। ਓਏ ਓਏ ਸਾਲਿਆ ਅੱਗ ਲੜ ਦੇ ਭੈੜੇ ਆ ਬਈ, ਆਏ ਨੀ ਕਰੀਦਾ ਹੈਗਾ। ਕੱਪ ਉੱਥੇ ਰੱਖਿਆ ਪੋਗੇ, ਕੋਕ ਐਂਡ ਸਪਰਾਈਟ। ਟੋਰਾਂਟੋ ਤੋਂ, ਟੋਰਾਂਟੋ ਵਾਲਿਆ ਤੇਰੇ ਸਾਥ ਕਿਲੇ। ਓਏ ਹੋਏ ਓਏ, ਤੇ ਦੌਰਾ ਨਾ ਪੈ ਜੇ ਸੋਕੋ, ਜੇ ਦੌਰਾ ਪੈ ਗਿਆ ਪੁੱਤ ਸਾਡੇ ਐਂਬੂਲੈਂਸ ਵਾਲੇ ਵੀ ਨੀ ਆਉਣੇ। ਓ ਕਿਹੜਾ ਲਵਾਉਣਾ ਦੱਸ, ਛੱਡ ਲਵਾਉਣਾ ਕਿਹੜਾ ਗਾਣਾ ਉਹ ਦੱਸ। ਆਪਾਂ ਵਿਆਹ ਤੇ ਆਏ ਹੋਏ ਆ,